हेलो नाइन्थ क्लास, माय नेम इज़ मनदीप कौर फ्रॉम गुरु हरगोविंद पब्लिक हाई स्कूल फतेहगढ़। टुडे वी विल डिस्कस अबाउट योर फर्स्ट चैप्टर ऑफ इकोनॉमिक्स। द चैप्टर नेम इज़ द स्टोरी ऑफ विलेज पालमपुर और फैक्टर्स ऑफ प्रोडक्शन। दिस इज़ कॉमन फॉर CBSE एंड PSEB पैटर्न। सो लेट अस स्टार्ट विद द चैप्टर। हाँ जी, मेन परपज़ की अपना स्टोरी नू डिस्कस करन दा, कहिंदे आपां ने की करना है, बेसिक कंसैप्ट समझने हैं कि दे प्रोडक्शन दे। इहदे लई आपां ने एक स्टोरी बनाई है, कि कहिंदे एक विलेज दी स्टोरी आ। विलेज नेम हैगा जी पालमपुर, ठीक है जी। कहिंदे फार्मिंग की है, उहदे विच कहिंदे मेन एक्टिविटी फार्मिंग है, मतलब इत्थों दे जिहड़े लोग आ ज़्यादातर खेती करते हैं, ठीक है जी। कुछ एक्टिविटीज़ ये होर ने गियाँ समॉल स्केल दियाँ, जिमें मैनुफैक्चरिंग हो गया, कोई चीज़ा बनाना हो गया, ठीक है जी। डायरी हो गया, ट्रांसपोर्ट हो गया, ये सारा कुछ की है कहिंदे इत्थे लिमिटेड स्केल ते कीता जांदा। ये जिहड़ियां प्रोडक्शन एक्टिविटीज़ ने गियाँ, इहदे विच कहिंदे मतलब की है कुछ रिसोर्स की भी जरूरत पैंदी आ, जिमें नैचुरल रिसोर्स हो गया, जिहड़े कुदरती सोमे हुंदे नेगे। नैक्सट आ जी मैनमेड आइटम्स, मतलब कुछ चीज़ा मनुख बना जा फिर अपने एफर्ट्स की भी लोड़ पैंदी आ, मनी की लोड़ पैंदी है। प्रोडक्शन मतलब किसी चीज़ में प्रोड्यूस करना, अपन ये सारिया चीज़ा चाहिए ने। कहिंदे ये सारा कुछ आपां की है स्टोरी दे विच पढ़ांगे, विलेज पालमपुर की स्टोरी दे विच आपां इहदे विच पढ़ांगे कि किद्दां जिहड़े वेरियस रिसोर्सिज ने उन्हां नूं आपां कंबाइन करके की कर सकते हैं, प्रोड्यूस कर सकते हैं। डिजायर्ड गुड्स मतलब जिहड़ियां चीज़ां आपां नूं चाहीदियां ने उन्हां प्रोड्यूस कर सकते हैं, तो उन्हां दी सर्विस है जिहड़ी विलेज दे विच, किसी भी विलेज दे विच ला लो सिटी दे विच फिर आपां कर सकते हैं। इंट्रोडक्शन दे विच की कहिंदे आ, कहिंदे पालमपुर जिहड़ा सीगा ये वैल कनैक्टड सीगा, मतलब इहदे नाल एक पिंड, मतलब नाल दे पिंडां दे नाल ते जां फिर कह लो कस्बियां दे नाल। रायगंज कहिंदे एक वड्डा विलेज, पालमपुर की एक छोटा विलेज आ, रायगंज की है एक वड्डा विलेज आ जिहड़ा कि 3 किलोमीटर की दूरी पर है पालमपुर तो। कहिंदे कि इहदे रोड कनैक्ट नेगे रायगंज के नाल, तो छोटे छोटे टाउनस के नाल, जिवें इत्थे शाहपुर इन्होंने कहा होया। इत्थों दे कहिंदे कि आ मैनी काइंडस ऑफ ट्रांसपोर्ट, मतलब कि आ ट्रांसपोर्ट विजिबल हुंदी आ रोड ते, कि कुछ देखण नूं मिलदा है जिवें बैल गड्डियां हो गईयां, ठीक है जी, टांगे वगैरह हो गए, जां फिर जिहड़े लक्कड़ दे टांगे हुंदे ने जिन्हां नूं बल्द चलाउंदे आ, गुड़ नाल भरे हुए देखण नूं कहिंदे आपां नूं पिक्चर्स दे विच देखण नूं मिलदे आ। जां फिर इह रोड आ कहिंदे इहदे उपर होर की कुछ चलदा, कहिंदे मोटर वाहीकल्स चलदे आ, जिवें मोटरसाइकिल हो गए, जीप्स हो गईयां, ट्रैक्टर हो गए ते ट्रक हो गए। इस विलेज दे विच कहिंदे 450 फैमिलीज़ रहिंदियां नेगियां, 450 फैमिलीज़ बिलोंग करदियां नेगियां, जिन्हां दी कास्ट है जिहड़ी डिफरेंट डिफरेंट है, जिहड़े मतलब 80 नेगे वह अपर कास्ट दियां फैमिलीज़ नेगे, जिहड़े की करदे आ जिन्हां दी मजोरिटी आ किहदे विच मजोरिटी आ, मतलब ओ मोस्ट ऑफ दी जिहड़ी लैंड है इन्हां दे अंडर आउंदी है। इन्हां दे जिहड़े घर नेगे काफ़ी वड्डे बने हुए आ, तो इट्टा दे बने हुए आ, इट सीमेंट सीमेंट वगैरह के प्लास्टर किए हुए आ। जिहड़े SC लोग ने जिवें दलित वर्ड कह दें, वह कहिंदे वह 1/3 पॉपुलेशन आ इस पिंड की, तो एक कॉर्नर पर रहिंदी आ, उन्हां दे घर छोटे आ जी, तो कहिंदे मिट्टी के गारे तो मिल के इन्हां दे घर बने हुए आ, जां फिर कह लो भी चिक्कड़ तो मिल के बने हुए। कहिंदे जिहड़े घर ने उन्हां दे विच की है इलैक्ट्रिक कनैक्शनस हैगे, मतलब हर एक घर दे विच इलैक्ट्रिसिटी हैगी आ। इलैक्ट्रिसिटी दी हैल्प दे नाल कहिंदे ट्यूबवैल चलते आ फील्ड्स दे विच, ठीक है जी, जां फिर होर भी छोटे छोटे बिजनेस के लिए इलैक्ट्रिसिटी यूज़ करते हैं। पालमपुर दे विच 2 कहिंदे प्राइमरी स्कूल ने, तो एक हाई स्कूल आ, तो प्राइमरी एक हैल्थ सेंटर आ जिहड़ा कि गवर्नमेंट चलाउंदी आ, प्राइवेट डिस्पेंसरी आ जिथे कि बीमारां दा इलाज किया जाता है। कहिंदे उपर वाले मतलब जिहड़ा पैरा उदों आपां नूं इह पता लग गया भी जिहड़ा पालमपुर आ वधिया, इह की है एक वधिया विकसित पिंड है जिहदे विच रोड वधिया ने, ट्रांसपोर्ट ते इलैक्ट्रिसिटी वधिया, इरीगेशन हैगी आ, सिंचाई हैगी है, तो स्कूल नेगे, हैल्थ सेंटर नेगे, ठीक है जी। कहिंदे जिहड़ी स्टोरी है पालमपुर की, यह इमेजनरी स्टोरी आ, मतलब ये रीयल स्टोरी नहीं हैगी। इहदे विच की है कहिंदे आपां डिफरेंट टाइप दियां जिहड़ियां प्रोडक्शन एक्टिविटीज़ ने उन्हां दी स्टडी करांगे, इहनूं लै के विलेज दी स्टोरी नूं लै के। होर प्रोडक्शन एक्टिविटीज़ किहड़ियां आ गईयां जिहदे विच फार्म एक्टिविटीज़ तां आउंदियां ही नेगियां, ठीक है, जिहड़ा खेतां दे विच करदे आ। प्लस की आ गया, मैनुफैक्चरिंग आ गई, ट्रांसपोर्ट आ गई, शॉपकीपिंग दा कम आ गया,
ਕਹਿੰਦੇ ਆਪਾਂ ਮਤਲਬ ਕੀ ਕਰਦੇ ਹਾਂ ਸਾਰੀਆਂ ਐਕਟੀਵਿਟੀਜ਼ 'ਤੇ ਵਨ ਬਾਏ ਵਨ ਆਪਾਂ ਕੀ ਕਰਦੇ ਹਾਂ ਇੱਕ ਲੁੱਕ ਮਾਰਦੇ ਹਾਂ। ਅਤੇ ਨੈਕਸਟ ਟੋਪਿਕ ਹੈ ਔਰਗਨਾਈਜੇਸ਼ਨ ਆਫ ਪ੍ਰੋਡਕਸ਼ਨ, ਮਤਲਬ ਕੀ ਹੈ ਕੋਈ ਵੀ ਚੀਜ਼ ਆਪਾਂ ਪ੍ਰੋਡਿਊਸ ਕਿਉਂ ਕਰਦੇ ਹਾਂ। ਕਹਿੰਦੇ ਜਿਹੜਾ ਮੇਨ ਏਮ ਹੈ ਪ੍ਰੋਡਕਸ਼ਨ ਦਾ, ਠੀਕ ਹੈ ਜੀ, ਇਹਦਾ ਮੇਨ ਏਮ ਪ੍ਰੋਡਕਸ਼ਨ ਦਾ ਕੀ ਹੈ, ਕਹਿੰਦੇ ਗੁੱਡਸ ਐਂਡ ਸਰਵਿਸ ਪ੍ਰੋਡਿਊਸ ਕਰਨਾ ਜਿਹੜੀ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਨੇ। ਠੀਕ ਹੈ ਜੀ, ਜੇ ਆਪਾਂ ਨੇ ਮਤਲਬ ਗੁੱਡਸ ਵਗੈਰਾ ਪ੍ਰੋਡਿਊਸ ਕਰਨੀਆਂ ਨੇ, ਜਿਹੜੀਆਂ ਸਰਵਿਸਿਜ਼ ਆਪਾਂ ਨੂੰ ਚਾਹੀਦੀਆਂ ਨੇ ਹੈਗੀਆਂ, ਠੀਕ ਹੈ, ਉਹਨਾਂ ਨੂੰ ਆਪਾਂ ਨੇ ਕੰਪਲੀਟ ਕਰਨਾ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਨੇ, ਤਾਂ ਉਹਦੇ ਲਈ ਆਪਣੇ ਕੋਲ 4 ਰਿਕੁਆਇਰਮੈਂਟਸ ਹੋਣੀਆਂ ਜ਼ਰੂਰੀ ਨੇਗੀਆਂ। ਫਸਟ ਹੈ ਲੈਂਡ, ਸੈਕਿੰਡ ਹੈ ਜੀ ਲੇਬਰ, ਥਰਡ ਹੈ ਫਿਜ਼ੀਕਲ ਕੈਪੀਟਲ, ਅਤੇ ਫੋਰਥ ਹੈਗੀ ਹੈ ਜੀ ਹਿਊਮਨ ਕੈਪੀਟਲ, ਜਿਹੜੀ ਆਪਾਂ ਨੈਕਸਟ ਪੇਜ 'ਤੇ ਪੜ੍ਹਾਂਗੇ। ਕਹਿੰਦੇ ਫਸਟ ਰਿਕੁਆਇਰਮੈਂਟ ਹੈਗੀ ਹੈ ਲੈਂਡ, ਕੋਈ ਵੀ ਚੀਜ਼ ਆਪਾਂ ਨੇ ਸਟਾਰਟ ਕਰਨੀ ਹੈ, ਲੈਂਡ ਕੀ ਹੈ ਇੱਕ ਨੈਚੁਰਲ ਰਿਸੋਰਸ ਹੈ, ਠੀਕ ਹੈ ਜੀ, ਅਤੇ ਆਪਾਂ ਨੇ ਕੁਛ ਵੀ ਸਟਾਰਟ ਕਰਨਾ, ਕੁਛ ਵੀ ਪ੍ਰੋਡਿਊਸ ਕਰਨਾ, ਆਪਾਂ ਨੂੰ ਪਹਿਲਾਂ ਲੈਂਡ ਚਾਹੀਦੀ ਆ ਉਹਦੇ ਲਈ। ਮੰਨ ਲਓ ਕੋਈ ਇੰਡਸਟਰੀ ਲਗਾਉਣੀ ਆ ਤਾਂ ਲੈਂਡ ਚਾਹੀਦੀ ਹੈ, ਹੋਰ ਕੀ ਕੁਛ ਚਾਹੀਦਾ, ਵਾਟਰ ਚਾਹੀਦਾ, ਫੋਰੈਸਟ ਚਾਹੀਦੇ ਨੇ, ਮਿਨਰਲ ਚਾਹੀਦੇ ਨੇ, ਇਹ ਵੀ ਕੀ ਹੈ ਇਨਡਾਇਰੈਕਟਲੀ ਆਪਣੀ ਕੀ ਕਰਨਗੇ, ਹੈਲਪ ਕਰਨਗੇ, ਇਹਨਾਂ ਤੋਂ ਕੁਛ ਮਟੀਰੀਅਲ ਆਉਂਦਾ ਹੋਊਗਾ ਜਿਹੜਾ ਕਿ ਆਪਾਂ ਨੂੰ ਚਾਹੀਦਾ। ਸੈਕਿੰਡ ਰਿਕੁਆਇਰਮੈਂਟ ਸੀਗੀ ਲੇਬਰ, ਹਾਂਜੀ ਕੁਛ ਪ੍ਰੋਡਿਊਸ ਕਰਨਾ ਉੱਥੇ ਕੰਮ ਕਰਨ ਦੇ ਲਈ ਇਨਸਾਨਾਂ ਦੀ ਵੀ ਤਾਂ ਜ਼ਰੂਰਤ ਹੋਏਗੀ ਨਾ। ਕਹਿੰਦੇ ਪੀਪਲ ਜਿਹੜੇ ਉੱਥੇ ਕੰਮ ਕਰਨਗੇ, ਉਹਨੂੰ ਲੇਬਰ ਦਾ ਨਾਮ ਦਿੱਤਾ ਇਹਨਾਂ ਨੇ, ਤਾਂ ਕਹਿੰਦੇ ਕੁਛ ਕੁ ਕੰਮ ਕਰਨ ਦੇ ਲਈ ਤਾਂ ਹਾਈਲੀ ਐਜੂਕੇਟਡ ਵਰਕਰ ਚਾਹੀਦੇ ਆ, ਠੀਕ ਹੈ ਜੀ, ਜਿਹੜੇ ਨੈਸੈਸਰੀ ਟਾਸਕ ਪਰਫੋਰਮ ਕਰਨਗੇ, ਮਤਲਬ ਪ੍ਰਾਇਮਰੀ ਜਿਹੜਾ ਕੰਮ ਸਟਾਰਟ ਹੋਊਗਾ ਇਹਨਾਂ ਦੇ ਅੰਡਰ ਹੋਊਗਾ, ਠੀਕ ਹੈ ਜੀ। ਫਿਰ ਇਹਨਾਂ ਦੇ ਅੰਡਰ ਵੀ ਕੀ ਕਰਨਗੇ, ਵਰਕਰਸ ਕੰਮ ਕਰ ਰਹੇ ਹੋਣਗੇ ਜਿਹੜੇ ਮੈਨੂਅਲ ਵਰਕ ਕਰਦੇ ਆ, ਠੀਕ ਹੈ ਜੀ। ਕਹਿੰਦੇ ਹਰੇਕ ਜਿਹੜਾ ਵਰਕਰ ਹੈ ਉਹ ਕੀ ਕਰਦਾ, ਨੈਸੈਸਰੀ ਹੁੰਦਾ ਕਾਹਦੇ ਲਈ, ਪ੍ਰੋਡਕਸ਼ਨ ਦੇ ਲਈ। ਥਰਡ ਸੀਗਾ ਜੀ ਫਿਜ਼ੀਕਲ ਕੈਪੀਟਲ, ਫਿਜ਼ੀਕਲ ਕੈਪੀਟਲ ਦਾ ਮਤਲਬ ਕੀ ਆ, ਮਤਲਬ ਆਪਾਂ ਨੂੰ ਇਨਪੁੱਟ ਦੇਣੀ ਪਊਗੀ, ਕੁਛ ਵੀ ਕੋਈ ਵੀ ਚੀਜ਼ ਆਪਾਂ ਨੇ ਪ੍ਰੋਡਿਊਸ ਕਰਨੀ ਹੈ, ਇਨਪੁੱਟ ਕਿੱਦਾਂ ਦੀ ਦੇਣੀ ਪਊਗੀ। ਕੈਪੀਟਲ ਕਿਹੜੀ ਕਿਹੜੀ ਕੈਪੀਟਲ ਦਾ ਮਤਲਬ ਕੀ ਹੁੰਦਾ, ਮਤਲਬ ਮੇਨਲੀ ਆਮਦਨ ਹੁੰਦਾ ਨਾ। ਕਹਿੰਦੇ ਇਨਪੁੱਟ ਕਿਹੜੀ ਕਿਹੜੀ ਦੇਵਾਂਗੇ ਆਪਾਂ, ਮੰਨ ਲਓ ਕੋਈ ਟੂਲਸ ਨੇ, ਆਪਾਂ ਨੇ ਕੁਛ ਸਟਾਰਟ ਕਰਨਾ, ਕੋਈ ਫੈਕਟਰੀ ਬਣਾਉਣੀ ਆ, ਮੰਨ ਲਓ ਆਪਾਂ ਨੇ ਖੇਤੀ ਹੀ ਕਰਨੀ ਆ, ਤਾਂ ਖੇਤੀ ਕਰਨ ਦੇ ਲਈ ਪਹਿਲਾਂ ਆਪਾਂ ਨੂੰ ਲੈਂਡ ਚਾਹੀਦੀ ਹੋਊਗੀ ਖੇਤੀ ਕਰਨ ਦੇ ਲਈ, ਫਿਰ ਵਾਟਰ ਵੀ ਚਾਹੀਦਾ ਹੋਊਗਾ, ਠੀਕ ਹੈ ਜੀ। ਫਿਰ ਕੀ ਕਹਿੰਦੇ ਆ ਲੇਬਰ, ਖੇਤ ਦੇ ਵਿੱਚ ਆਪਾਂ ਨੂੰ ਕੰਮ ਕਰਨ ਦੇ ਲਈ ਆਪਾਂ ਨੂੰ ਲੇਬਰਸ ਵੀ ਚਾਹੀਦੇ ਹੋਣਗੇ। ਫਿਜ਼ੀਕਲ ਕੈਪੀਟਲ ਦੇ ਵਿੱਚ ਕੀ ਕੁਛ ਆ ਜਾਏਗਾ, ਮਸ਼ੀਨਸ ਵੀ ਚਾਹੀਦੀਆਂ ਹੋਣਗੀਆਂ, ਟੂਲਸ, ਬਿਲਡਿੰਗ, ਜਿੱਥੇ ਆਪਾਂ ਨੇ ਕੋਈ ਇੰਡਸਟਰੀ ਬਣਾਉਣੀ ਆ, ਕੋਈ ਗੁੱਡਸ ਬਣਾਉਣੀਆਂ ਨੇ ਆਪਾਂ ਨੇ, ਠੀਕ ਹੈ ਜੀ। ਕਹਿੰਦੇ ਇਹ ਸਿੰਪਲ ਟੂਲਸ ਤੋਂ ਲੈ ਕੇ, ਜਿਵੇਂ ਫਾਰਮਰ ਹੁੰਦਾ ਕੋਈ, ਠੀਕ ਹੈ ਜੀ, ਉਹਨੇ ਖੇਤਾਂ ਦੇ ਵਿੱਚ ਬੀਜ ਬੀਜਣਾ ਹੈ, ਤਾਂ ਉਹਨੂੰ ਮਸ਼ੀਨਸ ਵੀ ਚਾਹੀਦੀਆਂ ਹੋਣਗੀਆਂ, ਠੀਕ ਹੈ ਜੀ, ਜਨਰੇਟਰਸ ਵੀ ਚਾਹੀਦੇ ਹੋਣਗੇ, ਕੰਪਿਊਟਰਸ ਵਗੈਰਾ, ਸਾਰਾ ਕੁਛ ਇਹ ਕੀ ਹੈ ਟੂਲਸ ਦੇ ਵਿੱਚ ਆਉਂਦਾ। ਮਸ਼ੀਨਸ, ਬਿਲਡਿੰਗ ਕੈਨ ਬੀ ਯੂਜ਼ਡ ਇਨ ਪ੍ਰੋਡਕਸ਼ਨ ਓਵਰ ਮੈਨੀ ਈਅਰਸ, ਇਹ ਸਾਰਾ ਕੁਛ ਕੀ ਹੈ, ਕਹਿੰਦੇ ਇਹ ਫਿਕਸਡ ਕੈਪੀਟਲ ਦੇ ਵਿੱਚ ਆਉਂਦਾ, ਇਹ ਚੇਂਜ ਨਹੀਂ ਹੁੰਦੀ। ਨੈਕਸਟ ਹੈ ਜੀ ਕਹਿੰਦੇ ਰੋਅ ਮਟੀਰੀਅਲ, ਰੋਅ ਮਟੀਰੀਅਲ ਦਾ ਮਤਲਬ ਹੁੰਦਾ ਕੱਚਾ ਪਦਾਰਥ ਜਿਹੜਾ ਕਿ ਚਾਹੀਦਾ ਹੁੰਦਾ, ਜਾਂ ਫਿਰ ਕੀ ਕਹਿ ਲਓ ਸੈਕਿੰਡ ਥਿੰਗ ਕੀ ਕਿਹਾ, ਮਨੀ ਇਨ ਹੈਂਡ, ਮਤਲਬ ਕਿ ਕੋਈ ਵੀ ਚੀਜ਼ ਆਪਾਂ ਨੇ ਸ਼ੁਰੂ ਕਰਨੀ, ਕੋਈ ਵੀ ਬਿਜ਼ਨਸ ਸ਼ੁਰੂ ਕਰਨਾ, ਤਾਂ ਆਪਣੇ ਹੱਥ 'ਚ ਪੈਸਾ ਹੋਣਾ ਜ਼ਰੂਰੀ ਆ, ਫਿਰ ਹੀ ਆਪਾਂ ਇੰਡਸਟਰੀ ਸਟਾਰਟ ਕਰ ਸਕਦੇ ਹਾਂ। ਕਹਿੰਦੇ ਰਿਕੁਆਇਰ ਏ ਵਰਾਇਟੀ ਆਫ ਰੋਅ ਮਟੀਰੀਅਲ, ਸੱਚ ਕਹਿੰਦੇ ਹਾਂਜੀ, ਮਤਲਬ ਕੀ ਕਰਨਾ ਆਪਾਂ ਨੇ, ਮੰਨ ਲਓ ਕੱਪੜੇ ਬਣਾਉਣ ਲੱਗਣਾ ਤਾਂ ਪਹਿਲਾਂ ਸੂਤ ਚਾਹੀਦਾ, ਠੀਕ ਹੈ ਜੀ, ਅਤੇ ਮਿੱਟੀ ਦੇ ਭਾਂਡੇ ਬਣਾਉਣੇ ਆ ਤਾਂ ਪਹਿਲਾਂ ਮਿੱਟੀ ਚਾਹੀਦੀ ਹੈ, ਇਹ ਕੀ ਹੋ ਗਿਆ ਰਾਹ ਮਟੀਰੀਅਲ ਹੋ ਗਿਆ। ਕਹਿੰਦੇ ਸੇਮ ਹੀ ਪਹਿਲਾਂ ਮਨੀ ਵੀ ਹੋਣੀ ਚਾਹੀਦੀ ਹੈ ਆਪਣੇ ਹੱਥ 'ਚ ਜੇਕਰ ਆਪਾਂ ਨੇ ਕੁਛ ਪ੍ਰੋਡਿਊਸ ਕਰਨਾ, ਤਾਂ ਇਹਨੂੰ ਇਹਨਾਂ ਨੇ ਕਾਹਦਾ ਨਾਮ ਦਿੱਤਾ ਹੋਇਆ, ਵਰਕਿੰਗ ਕੈਪੀਟਲ ਦਾ। ਫੋਰਥ ਰਿਕੁਆਇਰਮੈਂਟ ਵੀ ਹੈਗੀ ਸੀ ਆਪਣੇ ਕੋਲ, ਕਹਿੰਦੇ ਕੀ ਹੋਣਾ ਚਾਹੀਦਾ, ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਮੰਨ ਲਓ ਆਪਣੇ ਖੇਤੀ ਹੀ ਕਰਨੀ ਹੈ, ਤਾਂ ਆਪਾਂ ਨੂੰ ਇਹ ਨੌਲੇਜ ਹੋਣੀ ਚਾਹੀਦੀ ਹੈ ਕਿ ਖੇਤੀ ਕਿੱਦਾਂ ਹੁੰਦੀ ਆ, ਕਿਹੜੇ ਮੌਸਮ 'ਚ ਕਿਹੜੀ ਫਸਲ ਬੀਜਦੀ ਆ, ਠੀਕ ਹੈ ਜੀ। ਕਹਿੰਦੇ ਏਬਲ ਟੂ ਪੁੱਟ ਟੂਗੈਦਰ, ਕਹਿੰਦੇ ਕੀ ਹੋਣਾ ਚਾਹੀਦਾ, ਇਹਦੇ ਲਈ ਵੀ ਆਪਾਂ ਨੂੰ ਲੈਂਡ ਦੀ ਨੌਲੇਜ ਹੋਣੀ ਚਾਹੀਦੀ ਹੈ, ਲੇਬਰ ਦੀ ਹੋਣੀ ਚਾਹੀਦੀ ਹੈ, ਫਿਜ਼ੀਕਲ ਕੈਪਟਨ ਦੀ। ਆਪਾਂ ਨੇ ਕੀ ਕਰਨਾ, ਆਊਟਪੁੱਟ ਪ੍ਰੋਡਿਊਸ ਕਰਨੀ ਹੈ। ਹੁਣ ਇਨਪੁੱਟ ਤਾਂ ਆਪਾਂ ਦੇਈ ਜਾ ਰਹੇ, ਕਿਸੇ ਕੰਮ ਨੂੰ ਕਰੀ ਤਾਂ ਜਾ ਰਹੇ ਹਾਂ, ਉਹਦਾ ਰਿਜ਼ਲਟ ਵੀ ਤਾਂ ਕੁਛ ਆਉਣਾ ਚਾਹੀਦਾ, ਠੀਕ ਹੈ ਜੀ। ਕਹਿੰਦੇ ਇੰਨੇ ਹੀ ਚੀਜ਼ਾਂ ਨੂੰ, ਇੰਨੇ ਹੀ ਡੇਜ਼ ਨੂੰ ਕੀ ਇਹਦਾ ਨਾਮ ਦਿੱਤਾ ਹੋਇਆ ਇਹਨਾਂ ਨੇ, ਕੈਪੀਟਲ ਦਾ ਨੇਮ ਦਿੱਤਾ ਹੋਇਆ। ਕਹਿੰਦੇ ਇਹਨੂੰ ਹਿਊਮਨ ਕੈਪੀਟਲ ਕਹਿੰਦੇ ਆ। ਕਹਿੰਦੇ ਪਿਕਚਰਸ ਦੇ ਵਿੱਚ ਦੇਖੋ, ਇਹ ਸਾਰਾ ਕੁਛ ਤੁਹਾਨੂੰ ਵੇਖਣ ਨੂੰ ਮਿਲੂਗਾ, ਲੇਬਰਸ ਵੀ ਹੈਗੇ ਆ, ਮਸ਼ੀਨਰੀ ਵੀ ਹੈਗੀ ਆ, ਪਲੱਸ ਨੀਚੇ ਕੀ ਆ, ਲੈਂਡ ਹੈ ਜਿਹੜੀ ਕਿ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਵਨ ਬਾਏ ਵਨ ਡਿਸਕਸ ਕੀਤੀਆਂ ਨੇ, ਇਹਨਾਂ ਨੂੰ ਕੀ ਕਿਹਾ ਜਾਂਦਾ, ਫੈਕਟਰਸ ਆਫ ਪ੍ਰੋਡਕਸ਼ਨ। ਹਾਂਜੀ, ਪ੍ਰੋਡਕਸ਼ਨ ਦੇ ਵਿੱਚ ਵੀ ਕੀ ਕੁਛ ਚਾਹੀਦਾ। ਨੈਕਸਟ ਹੈ ਜੀ ਫਾਰਮਿੰਗ ਇਨ ਪਾਲਮਪੁਰ, ਪਾਲਮਪੁਰ ਦੇ ਜਿਹੜੇ ਲੋਕ ਨੇਗੇ ਉਹ ਖੇਤੀ ਕਰਦੇ ਆ, ਉੱਥੇ ਕਿੱਦਾਂ ਖੇਤੀ ਕਰਦੇ ਆ। ਕਹਿੰਦੇ ਲੈਂਡ ਕੀ ਆ ਉੱਥੇ ਫਿਕਸਡ ਆ, ਲੈਂਡ ਕੀ ਆ ਚੇਂਜ ਨਹੀਂ ਹੋ ਰਹੀ। ਕਹਿੰਦੇ ਫਾਰਮਿੰਗ ਕੀ ਹੋ ਗਈ, ਮੇਨ ਪ੍ਰੋਡਕਸ਼ਨ ਐਕਟੀਵਿਟੀ ਆ ਪਾਲਮਪੁਰ ਦੇ ਵਿੱਚ, ਮਤਲਬ ਕੀ ਹੈ ਪਾਲਮਪੁਰ ਦੇ ਲੋਕਾਂ ਨੇ ਜੇ ਕੁਛ ਪ੍ਰੋਡਿਊਸ ਕਰਨਾ
ਤਾਂ ਉਹਦੇ ਲਈ ਉਹਨਾਂ ਨੂੰ ਕੀ ਚਾਹੀਦੀ ਹੈ, ਲੈਂਡ ਚਾਹੀਦੀ ਹੈ ਜਿਹੜੀ ਕਿ ਫਿਕਸ ਹੈ। 75% ਜਿਹੜੇ ਇੱਥੋਂ ਦੇ ਪੀਪਲ ਨੇਗੇ ਉਹ ਕੀ ਕਰਦੇ ਹੈ, ਫਾਰਮਿੰਗ ਦੇ ਉੱਪਰ ਹੀ ਡਿਪੈਂਡ ਕਰਦੇ ਨੇਗੇ। ਠੀਕ ਹੈ ਜੀ, ਉਹ ਕੀ ਨੇਗੇ, ਫਾਰਮਰਸ ਨੇਗੇ ਜਾਂ ਫਿਰ ਕੀ ਨੇ, ਮਤਲਬ ਕੀ ਹੈ, ਲੇਬਰ ਦਾ ਕੰਮ ਕਰਦੇ ਨੇ ਉੱਥੋਂ ਦੇ ਮਜ਼ਦੂਰ ਨੇ ਖੇਤਾਂ ਦੇ ਜਾਂ ਫਿਰ ਖੁਦ ਕਿਸਾਨ ਨੇਗੇ। ਕਹਿੰਦੇ ਜੇਕਰ ਇੰਨਾ ਮਤਲਬ ਖੇਤਾਂ ਮਤਲਬ ਕੁਛ ਪ੍ਰੋਡਿਊਸ ਕਰਨਾ ਤਾਂ ਉਹ ਖੇਤਾਂ ਦੇ ਵਿੱਚ ਪ੍ਰੋਡਿਊਸ ਕਰਦੇ ਆ। ਪਰ ਕਹਿੰਦੇ ਇੱਕ ਮਤਲਬ ਥਿੰਗ ਇੱਥੇ ਯਾਦ ਕਰਨ ਵਾਲੀ ਆ ਕਿ ਜਿਹੜੀ ਲੈਂਡ ਹੈ ਕਲਟੀਵੇਸ਼ਨ ਦੇ ਅੰਦਰ ਹੈ, ਠੀਕ ਹੈ ਜੀ, ਉਹ ਫਿਕਸਡ ਆ, ਮਤਲਬ ਧਰਤੀ ਫਿਕਸ ਆ, ਜਿੰਨੇ ਏਰੀਏ ਦੇ ਉੱਪਰ ਕੀ ਹੁੰਦੀ ਆ ਫਾਰਮਿੰਗ ਹੁੰਦੀ ਆ ਉਹ ਲੈਂਡ ਫਿਕਸ ਹੈ। ਕਹਿੰਦੇ ਪਰ ਕੀ ਹੋਇਆ, 1960 ਦੇ ਵਿੱਚ ਪਾਲਮਪੁਰ ਦੇ ਵਿੱਚ ਲੈਂਡ ਜਿਹੜਾ ਏਰੀਆ ਸੀ ਉਹਦੇ ਵਿੱਚ ਕੋਈ ਐਕਸਪੈਂਸ਼ਨ ਨਹੀਂ ਹੋਈ। ਬਟ ਕੀ ਕਹਿੰਦੇ ਆ, ਕਹਿੰਦੇ ਕੁਛ ਕੁ ਲੈਂਡ ਇੱਦਾਂ ਦੀ ਸੀ ਪਾਲਮਪੁਰ ਦੇ ਵਿੱਚ, ਕੁਛ ਕੁ ਲੈਂਡ ਸੀਗੀ ਉੱਥੇ, ਕੁਛ ਕੁ ਲੈਂਡ ਵੇਸਟ ਸੀਗੀ, ਠੀਕ ਹੈ ਜੀ, ਵਿਲੇਜ ਦੇ ਵਿੱਚ, ਜਿਹਨੂੰ ਕਿ ਇਹਨਾਂ ਨੇ ਕਰ ਲਿਆ, ਕਨਵਰਟ ਕਰ ਲਿਆ, ਮਤਲਬ ਕਿ ਉੱਥੇ ਫਸਲਾਂ ਉਗਾ ਸਕਣ। ਉਸ ਤੋਂ ਬਾਅਦ ਕਹਿੰਦੇ ਉੱਥੇ ਕੋਈ ਸਕੋਪ ਨਹੀਂ ਸੀਗਾ ਵੀ ਜਿਹੜੀ ਮਤਲਬ ਪ੍ਰੋਡਕਸ਼ਨ ਦੇ ਅੰਡਰ ਜਿਹੜੀ ਵੀ ਲੈਂਡ ਆਉਂਦੀ ਹੈ ਉਹਨੂੰ ਉਹ ਕੀ ਕਰ ਸਕਣ, ਇਨਕਰੀਜ਼ ਕਰ ਸਕਣ।